करिए दिल दीआं गल्लां दा मेज़बान कुलमोहन सिंह राजस्थान सी चढ़दी कला टाइम टीवी अते सिक्खी चैनल दे समूह दर्शकां नूं जी आया आखदा। पार्टीशन यानी के बंटवारा 1947 मेरी कहानी मेरी जुबानी। इस प्रोग्राम करिए दिल दीआं गल्लां विच असीं हमेशा दिल दीआं गल्लां करदा, लेकिन अज दिल दीआं गल्लां कहानी दे रूप विच साडे सामने और उस शख्सियत की जुबानी ने जिदे दे सामने सारा कुछ वापरिया। आम तौर पर असं कहने कि भारत पाकिस्तान वंड हुई सी, पाकिस्तान का जन्म होया सी, वंड जिहड़ी है वह पंजाब ते बंगाल की हुई सी। और दुनिया का सब तो वड्डा कतलेआम अगर कितें होया तो इस धरती ते होया, पंजाब की धरती ते होया। और इस कतलेआम की कहानी साडे सीने च जिथे दबिया हुई कहानियां विचों ने, जिन्हों आज दे साडे नौजवान पनीरी किते सुनदे नहीं, किते बाप माता पिता जिहड़े ने सानू बार बार कहानियां सुनांदे ने, पता नहीं की गल है उहदे विचकार, लेकिन वह पीड़ा है जिहड़ा नौजवान वीरो तुहाडे नाल, मेरियां भैणो तुहाडे नाल, बच्चियो तुहाडे नाल सांझी करदे ने। यह इतिहास है और इस इतिहास नूं तुसीं सुनना भी है, समझना भी है और इहदे ते नवीआं लकीरां पाणीआं भी। सो अज जिहड़ी गल असीं करन जा रहे हां वो शख्सियत ने बड़े ही माड़े समय दे विच्चों उस पार्टीशन दे कतलेआम नूं भी अपनी अखां नाल देखिया और उस दे नाल नाल गैरत और जिहड़े खुशी दे लम्हे अपनी धरती ते जन्म भूमि दे उत्ते अपने दोस्तां मित्रां टीचरां दे नाल बिताए ने, वो लम्हे भी सांझे करने ने। वो शख्सियत है सरदार वीर बहादुर सिंह जी, जिहड़े कि दिल्ली दे विचकार अकाली राजनीति दे विच बड़े सरगर्म रहे और बड़े सारे शिखर भी प्राप्त किए। ये अकाली वो ने जिहड़े गुरु हरगोबिंद साहब सच्चे पातशाह नूं उस अकाली रूप नूं मनते ने और उस अकाली रूप दे विच अज अकाली जीवन बिता रहे ने। कुरुक्षेत्रा दी धरती तों सरदार वीर बहादुर सिंह जी, जी आए अनुसार वीर बहादुर सिंह। वाहिगुरु जी का खालसा, वाहिगुरु जी की फतेह। सर वीर बहादुर सिंह जी, तुहाडा जिहड़ा जन्म है वो 24 अक्टूबर 1930 नूं थोवा खालसा जिहड़ा कि अज पाकिस्तान दे विच आ गया है, उत्थे संत राजा सिंह जी दे ग्रह विखे आप जी का जन्म हुंदा है। और अपने जिंदगी दे बचपन तो लैके हुण तक दीआं जिहड़ियां गल्लां ने असीं वारी वारी तुहाडे नाल सांझियां करनियां ने। सब तो पहलां अपने परिवार बारे और उस धरती बारे दसो जिथे आप जी का जन्म होया। जिथे सा जन्म थोड़ा खालसा है, ये जम्मू कश्मीर तो 6-7 किलोमीटर उरे सी। साडा पिंड थोड़ा खालसा तो 7 किलोमीटर जाके जम्मू कश्मीर आ जाता सी। पहला बटोर आता सी, फिर नारा आता सी, फिर एक छोटा जा सिखा का पिंड सी खलोल, तो वड्डा नाला सी उतों आज सी जम्मू कश्मीर जो सरकारी राज। इस तो अगे दसो अपने माता पिता बारे। बचपन च माता पिता ने बड़े लाडा लाल पालिया सानू। और एक चीज मैं अपनी कमजोरी दस दिया कि एक दिन माता जी तंदूर च रोटियां लगा रहे सन, तो मैं दूसरी या तीसरी पढ़ता सी, मैं उकड़ के देखने की कोशिश की थी, तो उन्होंने एक सीख कढ़ी, तो सीख दे विचों पड़था पड़था सी, तो मैंने कहा छू आछू आछू, मैंने कहा। उस तो बाद में आज तक सब्जियां नहीं खा दिया, जिंदगी भर में मैं कोई सब्जी नहीं खाती, सिर्फ दाल आलू और पनीर तो अलावा तीसरी चीज मैं कदे नहीं खाती। चलो खैर, माता ने समझाने वास्ते कीता सी कि तुसी तंदूर तो परे हो जाओ, लेकिन तुसी तो सब्जियां तो ही परे हो गए, तो ये भी यादगार है तुहाडी। खलड़ी जी लगी ना बैंगन की, तो मैंने अच्छा नहीं लगा, मेरे मन के बैठ गया, तो फिर मैं वो कोई सब्जी नहीं खाती। कई लोग मेरे को पूछते हैं थोड़ी इतनी वीडी उम्र का कारण की है, तुम की खाते हो, मैं ये पूछो कि मैं की नहीं खाता। मैं साग सब्जी गया त्रेली त्रो तोरी पिंडी शिंडी कदे नहीं चखी नहीं। सो हुण सर वीर बहादुर सिंह जी, तुसी अपने परिवार बारे दसो थोड़ा जिहा, अपने माता पिता बारे, किन्ना दी संगत करके तुहाडे माता पिता दे जीवन दे विचकार गुरमत दी ग्रहणी हुंदी है
और गुरमत तुहाडे जीवन च हुंदी है, इहदे बारे कोई जानकारी दिओ। जिस वक्त मेरे पिता जी इशनान कर रहे होंगे सन, तो उस वक्त उन्हें पिठ के उपर चिघल सन, टोए पे हुए सन। तो असं उन्होंने पूछे ये की है, तो उन्होंने कहा कि 12 बैंक की सजा अंग्रेजा की जेल बाबा खड़क सिंह जी अटक जेल हुई सी उन्होंने, तो असं 5-6 भैन भरा से, तो असं कड़ा ऐसा मेरी उंगली आ गई, मेरी उंगली आ गई, मेरी उंगली आ गई। फिर असं उन्होंने पूछते हुए से किस तरह आई, उन्होंने कहा कि मैं कुछ मेरे को गलती हुई होनी, मैनू 12 बैंक की सजा दे गए, बैंक मार दे गए, वाहगुरू वाहगुरू करता गया। तो फिर मतलब उस तो बाद बैंकों की सजा अंग्रेजा ने एको आदमी से की अप्लाई की, तो फिर उस तो बाद बंद कर दी थी, बैंक मारन की सजा खत्म कर दी। साहब वीर बहादुर सिंह जी, एक मंजर आया से 1947 के विचकार, पहला उस तो पहला वधन तो पहला मैं चाहवागा कि तुसी ये दसोगे कि तुसी केड़े स्कूल च पढ़े और केड़े स्कूल च पढ़े और किस तरह तुसी अपनी बचपन की जिंदगी नूं याद करदे हो, उन्हां गलियां नूं, उस महल्ले नूं, उन्हां दोस्तां नूं, जिन्हां दे बारे कोई जिक्र करो जे तुहानूं अज कोई याद होवे। ते मेरे माता पिता जी ने एक दुकान पाली सी थोड़े खालसे नूं छोड़ के, ते पिंडा च दुकानां पाण दा 5-7 पिंडा दे विचकार इक दुकान बना लई सी, सेंथा पिंड उसका नां सी, ते मैं हुण सेंथे गिआ वी सां, सेंथे मैं हुण गिआ वी सां। ते जे मैं सेंथे दे जो लोकां ने जिस तरह असीं कहानियां याद कर रहे हां, उन्हां दी कहानी छोटी जी मैं तुहानूं इक मिंट, उन्हां ने घड़ियां दे उपर इकट्ठे हो के ते ओह गाई है। मैं बोल लगा जी, लिखा जी वो घड़िया से गा रहे ने, केड़ी जगह ते जाके क्याम कर से, और दसी जाई ठिकाना पर देसी आवे। वो मैनू मुसलमान कह रहे ने, सारा पिंड इकट्ठा होया ते वो गा रहे ने, वो केड़ी जगह ते जाके क्याम कर से, दसी जाई ठिकाना पर देसी आवे, आप आसे या पैगाम देसे, उसी केड़ा जमाना पर देसी आवे, और वास्ते रब दे बुखरा दिखा जाई, करके कोई बहाना परदेसी आवे, वास्ते रब दे मुखड़ा दिखा जावी, करके कोई बहाना परदेसी आवे, ओ आवी आवी ना तू चिर लावी, और चला जावी अनजान परदेसी आवे। सतार नाल गाया गया सी, ते इकट्ठे होके सारे ने गाया सी, ए मतलब इस तरह रो रहे सन बंदे। एक गल होर है उथों दी जिहड़ी है, उन्हां नूं जाणी चाहीदी है कि जे सारे लोग सारा पिंड इकट्ठा हो गया सेंथे दा, मैनू याद सी कि मासी सुल्ताना मेरे माता जी की सहेली सी, ते मैं क्या मासी सुल्ताना कितने, वो फटाफट दूसरे जगह से उन्होंने बुलाया गया, तो उसने मैनू कहा कि वीर तुझा तेरा पुत्र तो तू आई हाँ, तो एक दिन तो तेरी माँ पानी लैन वास्ते गई, पानी पहले घर नहीं आता सी, पानी खूह से लैन जाना पैंदा सी, जलहरी से लैन जाना पैंदा सी, ते पानी तुम रो रहा सी, बहुत रो रहा सी, फिर मैं अपना दुध तेनू बुलाया, ते मासी सुल्ताना ने मैंने कहा, फिर मैं फटाफट उसके पैरी हाथ लाए, मैं कहा जो तो मैं दुध पीता वो तमाम हो जा मेरे सारे गल कर। उसने मेरे हालांकि मुसलमानों में किसी दूसरे आदमी को जफ्फा नहीं पाया जाता, रंग सुनिया जाता, मैंने उन्हें जफ्फा पा लिया, रोना शुरू कर दिता, रोंदी गई रोंदी गई, उसे जो आदमी सन उन्होंने चुप कराया। कहना फिर कदों हसे तो मैं मैं मेरा पुत्र बिछड़ जाएगा, मैं कितू मिलेगा। उन्होंने दर्द भी इस तरह सर, बहुत दर्द दर्द भरिया कहानियां बनाया, जो पुछते सर इतने हमने उतु टेलीफोन आते ने, एक मिस्टर कैनी ने, प्रकाश कैनी एडवोकेट ने, वो उतों के जमपल ने, उन्होंने टेलीफोन आता कदे कदे, तो वह कहना साढ़े पिंड संथे पिंड उम्र का कोई आदमी नहीं है, कोई आदमी नहीं है, इस वक्त कुछ नहीं होती तो थोड़े को पूछ लेंगे आ जमीन किस दी सी, आ जमीन किस दी सी, आ किस दी सी। मेरे को काफ़ी यादा ने, मैं उन्होंने दसदा रहा, वो बड़े सत्कार ना हुई, मेरी वाइफ की डैथ हुई सी, तो उसे मस्जिद के बीच इकट्ठ किया गया, तो उसे अल्लाह को दुआ मंगी गई कि अल्लाह अपने घर लै जाए, लै जाए। सर वीर बहादुर सिंह जी, सर वीर बहादुर सिंह जी, हूँ मैं थोड़ू ये तो रही मिठी यादा जिहड़ियां कि तुहानू सुल्ताना ने दुध पिलाया, तो उस तुसी शख्सियत लई अज प्यार शो कीता है, जिहड़ा
कि भी तुहाडे मन विच जिसले तुसीं गल कर रहे तो इंज लगदा सी, साडे व्यूअर्स भी देख रहे होणे ने, तुहाडा भी मन भर आया सी कि उस मां दे पैरी हथ लाया जिन्ने तुहानू एक वारी दुध भी पिलाया सी और उस सुल्ताना धर्म दीआं हद्दां नूं तोड़ के उसने अपने प्यार दिता तुहानू जिहड़ा तुहाडे जिंदगी दे अज भी सफर नाल तुरदा पिया। हुण मैं तुहाडे कोल उस मंजर बारे गल कर रहा जिहड़ा 1947 दे कतलेआम तुसीं अपनी अखां दे सामने वेख्या, उहदा जिहड़ा एक दृश्य है ਉਹ ਸਾਰੇ ਵਿਊਰਸ ਦੇ ਨਾਲ ਸਾਂਝਾ ਕਰੋ, ਫਿਰ ਅਸੀਂ ਤੁਹਾਡੇ ਨਾਲ ਹੋਰ ਅੱਗੇ ਗੱਲਾਂ ਕਰਾਂਗੇ। ਅੱਛਾ, ਮੈਂ ਪੂਰੀ ਪੂਰੀ ਤਰੀਕੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਇਸ ਤਰ੍ਹਾਂ ਸੀ ਕਿ ਇਹ 9 ਮਾਰਚ 1947 ਦਾ ਦਿਨ ਸੀ। ਸ਼ਾਮ ਦੇ ਵਕਤ ਰਾਸਾ ਦਾ ਪਾਠ ਗੁਰਦੁਆਰਾ ਸਾਹਿਬ ਹੋ ਰਿਹਾ ਸੀ ਤੇ ਜੋ ਹੀ ਬਾਹਰ ਨਿਕਲੇ ਤੇ ਕਿਉਂ ਸਾਡੇ ਨਜ਼ਦੀਕ ਕੋਮਰੀ ਸੀ ਉੱਥੋਂ ਅੱਗ ਦੀਆਂ ਲਾਟਾਂ ਲੱਗੀਆਂ ਦਿਸੀਆਂ ਤੇ ਅਸੀਂ ਸਮਝ ਗਏ ਕਿ ਪਾਕਿਸਤਾਨ ਹਿੰਦੁਸਤਾਨ ਦੀ ਗੱਲ ਚੱਲ ਹੀ ਰਹੀ ਸੀ। मैं उस वक्त मतलब 8वीं पास कर चुका था ते ओ मतलब फिर असि सारे इकट्ठे हुए गुरुद्वारे इकट्ठे हुए सब बहुत सारे नौजवान ते कट सन बुजुर्ग सन और 50-60 आदमी सन बाकी ते कोई मतलब उस पिंड विच औरतां सन जवान औरतां सन ते उन्हां ने फिर आके घेरिया साडे पिंड नूं घेरिया ते इधरों भी प्रताप सिंह तीर दे ਦਗਰਾਨੀ ਵਿੱਚ ਜਥਾ ਜਿਹੜੇ ਬਜ਼ੁਰਗਾਂ ਦਾ ਕਿਰਪਾਨਾਂ ਲੈ ਕੇ ਡਾਗਾਂ ਲੈ ਕੇ ਟੁੱਟ ਪਿਆ ਉਹਨਾਂ ਤੇ ਉਹਦੇ ਵਿੱਚ ਕਈ ਮੁਸਲਮਾਨ ਫੱਟੜ ਹੋਏ ਤੇ ਇੱਕ ਸਿੱਖ ਪ੍ਰਤਾਪ ਸਿੰਘ ਚੀਰ ਫੱਟੜ ਹੋਇਆ ਤੇ ਫਿਰ ਉਹਨਾਂ ਨੇ ਦੂਸਰੇ ਦਿਨ ਸਾਰੀ ਰਾਤ ਘੇਰਾ ਪਾਈ ਰੱਖਿਆ ਤੇ ਦੂਸਰੇ ਦਿਨ ਫਿਰ ਮਤਲਬ ਯਾਨੀ ਜਦੋਂ ਮੁਸਲਮਾਨ ਇਕੱਠੇ ਹੋਏ ਔਰ ਉਹਦੇ ਵਿੱਚ ਇਕੱਠੇ ਹੋ ਕੇ ਮੀਟਿੰਗ ਦਾ ਰੂਪ ਧਾਰਨ ਕੀਤਾ। ਅਸੀਂ ਛੱਤ ਦੇ ਉੱਪਰ ਤਾਂ ਦੂਸਰੀ ਮੰਜ਼ਿਲ ਤੇ ਤੇ ਮੁਸਲਮਾਨ ਥੱਲੇ ਸਨ ਇਹ ਆਪਸ ਵਿੱਚ ਗੱਲਾਂ ਹੋਈਆਂ ਬਾਤਾਂ ਹੋਈਆਂ ਉਹ ਇੱਕ ਇੱਕ ਲੜਕੀ ਮੰਗਦੇ ਸਨ ਇੱਕ ਸਾਨੂੰ ਲੜਕੀ ਦੇ ਦਿਓ ਅਸੀਂ ਚਲੇ ਜਾ ਕੇ ਤੇ ਮੇਰੇ ਪਿਤਾ ਜੀ ਨੇ ਕਿਹਾ ਕਿ ਕਾਬਰ ਕੰਧਾਰ ਜਿਹੜਾ ਗਰਦਵੀ ਲੈ ਗਿਆ ਸੀ ਉੱਥੋਂ ਅਸੀਂ ਕੁੰਦਰਾ ਚੋਂ ਕੱਢ ਕੱਢ ਕੇ ਲਿਆਏ ਹਾਂ ਤੁਸੀਂ ਚਲੇ ਜਾਓ ਸਾਨੂੰ ਕੋਈ ਫੈਸਲਾ ਨਹੀਂ ਕੋਈ ਸਮਝੌਤਾ ਨਹੀਂ ਹੈ ਅਸੀਂ ਨਿਪਟ ਲਵਾਂਗੇ। ਉਹਨਾਂ ਨੇ ਫੌਰ ਉੱਥੇ ਆਏ ਔਰ ਆਪਣੀਆਂ 25-26 ਲੜਕੀਆਂ ਸਨ ਸਾਰੇ ਛੇ ਤਾਏ ਜਾਂਦੇ ਸਨ ਦੋ ਬੁਆ ਸਨ ਉਹਨਾਂ ਦੇ ਜਿਹੜੇ ਘਰ ਉਹਨਾਂ ਦੇ ਦੋ ਤਰੇ ਮਾਰੀਆਂ ਧੀਆਂ ਮਾਰੀਆਂ ਸਾਰੀਆਂ ਧੀਆਂ ਇਕੱਠੀਆਂ ਕਰਕੇ ਕਮਰੇ ਵਿੱਚ ਬੈਠ ਗਈਆਂ ਔਰ ਜੋ ਅਰਦਾਸ ਕੀਤੀ ਸਤਿਕਾਰ ਜੋ ਸੰਤ ਰਾਜਾ ਸਿੰਘ ਜੀ ਮੇਰੇ ਪਿਤਾ ਜੀ ਨੇ ਅਰਦਾਸ ਕੀਤੀ ਤੇ ਜਿਹੜੇ ਅਰਦਾਸ ਕਰਕੇ ਖੰਡਾ ਸੀ ਉਹਨਾਂ ਕੋਲ ਜਿਹੜਾ ਖੰਡਾ ਇਸ ਤਰ੍ਹਾਂ ਹੁੰਦਾ ਉਹਨੂੰ ਤਾਂ ਪਤਾ ਹੀ ਹੈ ਕਿ ਕਿਰਪਾਨ ਸਿੱਧੀ ਹੁੰਦੀ ਹੈ ਖੰਡਾ ਬਲੇਬ ਦੀ ਤਰ੍ਹਾਂ ਇਸ ਤਰ੍ਹਾਂ ਹੋ ਜਾਂਦਾ। ਫਿਰ ਉਹਨਾਂ ਨੇ ਖੰਡੇ ਨਾਲ ਜਿਹੜੇ ਅਰਦਾਸ ਕੀਤੀ ਤੇ ਸਭ ਤੋਂ ਪਹਿਲਾਂ ਮਤਲਬ ਸਾਡੇ ਪਿੰਡ ਵਿੱਚ ਰਾਮ ਸਿੰਘ ਚੋਣਾ ਸੀ ਉਹ ਕੁੱਲੀ ਦਾ ਕੰਮ ਕਰਦਾ ਸੀ ਉਹ ਖੜਾ ਹੋ ਗਿਆ ਤੇ ਕਹਿਣ ਲੱਗਾ ਪਾਪਾ ਜੀ ਤੁਸੀਂ ਨੱਸ ਜਾਓਗੇ ਤੇ ਨਾ ਮੈਂ ਨੱਸ ਸਕਦਾ ਮੇਰੇ ਗੋਡੇ ਦੁਖਦੇ ਨੇ ਤੇ ਨਾ ਮੈਂ ਮੁਸਲਮਾਨ ਬਣਦਾ ਮੈਨੂੰ ਮਾਰੋ। ਉਹਨਾਂ ਨੇ ਮਾਰਿਆ ਉਹਨਾਂ ਨੂੰ ਮਾਰਿਆ ਉਹ ਗੱਡਣ ਗਏ ਮਤਲਬ ਇਹ ਹੋ ਗਿਆ। ਫਿਰ ਉਹਨਾਂ ਨੇ ਫਿਰ ਖੜਾ ਹੋ ਗਿਆ ਨੰਦ ਸਿੰਘ ਧੀਰ ਜਿਹੜੇ ਜਸਟਿਸ ਹਰਨਾਮ ਸਿੰਘ ਜੀ ਪੰਜਾਬ ਹਾਈਕੋਰਟ ਦੇ ਚੀਫ ਜਸਟਿਸ ਵੀ ਰਹੇ ਨੇ ਹਰਨਾਮ ਸਿੰਘ ਜੀ ਤੇ ਉਹ ਨੰਦ ਸਿੰਘ ਧੀਰ ਕਹਿਣ ਲੱਗਾ ਕਿਉਂਕਿ ਰਿਸ਼ਤੇ ਚੋਂ ਸਾਡੇ ਫਾਦਰ ਨੂੰ ਸਾਲਾਂ ਲੱਗੇ ਨੇ ਤੇ ਫਿਰ ਉਮਰ ਚ ਵੀ ਉਹ ਵੱਡੇ ਸਨ ਆਨੰਦ ਸਿੰਘ ਧੀਰ ਤੇ ਮੇਰੇ ਪਿਤਾ ਜੀ ਛੋਟੇ ਸਨ ਉਹਨਾਂ ਨੂੰ ਬੜੇ ਲਾਗੇ ਨਾਲ ਕਹਿੰਦਾ ਹੋ ਰਾਜੂ ਸਿੰਘਾ ਮੈਨੂੰ ਸ਼ਹੀਦ ਕਰ। ਫਿਰ ਉਹਨਾਂ ਨੇ ਉਹਨਾਂ ਨੂੰ ਸ਼ਹੀਦ ਦਿੱਤਾ। ਫਿਰ ਉਸ ਤੋਂ ਬਾਅਦ ਸ਼ਹੀਦ ਹੋ ਗਿਆ ਸਰਨਾਮ ਸਿੰਘ ਧੀਰ ਤੇ ਫਿਰ ਆਪਣੀ ਬੇਟੀ ਨੂੰ ਆਵਾਜ਼ ਮਾਰੀ ਮੈਂ ਪਿਤਾ ਜੀ ਕੋਲ ਇਸ ਤਰ੍ਹਾਂ ਉਹਨਾਂ ਦੇ ਬਿਲਕੁਲ ਇਸ ਤਰ੍ਹਾਂ ਨਾਲ ਖੜਾ ਹੈ ਉਹ ਖੜੇ ਨੇ ਮੈਂ ਖੜਾ ਤੇ ਆਵਾਜ਼ ਮਾਰੀ ਆਪਣੀ ਬੇਟੀ ਨੂੰ ਮਾਨ ਕੌਰ ਆ ਗਿਆ ਮਾਨ ਕੌਰ ਇਸ ਤਰ੍ਹਾਂ ਆਈ ਜਿਸ ਮਤਲਬ ਕਿ ਮੇਲੇ 'ਚ ਜਾਣਾ ਹੁੰਦਾ ਮਾਨ ਕੌਰ ਬੈਠ ਗਈ ਜਿਹਦੇ ਬਾਅਦ ਪਿਤਾ ਜੀ ਵਾਰ ਕਰਨ ਲੱਗੇ ਵਾਈ ਨੂੰ ਜਾਣਿਆ ਮੋਹ ਆ ਗਿਆ ਜਾਂ ਦੁਪੱਟਾ ਅੜ ਗਿਆ ਉਸ ਦੁਪੱਟੇ ਨੂੰ ਮੇਰੀ ਭੈਣ ਨੇ ਅੱਗੇ ਵੱਲ ਕੀਤਾ ਤੇ ਮੇਰੇ ਪਿਤਾ ਜੀ ਨੇ ਉਹਦੀ ਗੁੱਟ ਵੀ ਅੱਗੇ ਅੱਗੇ ਕੀਤੀ ਤੇ ਵਾਰ ਕੀਤਾ ਤੇ ਉਹ ਗਰਦਨ ਗਏ। ਉਸ ਤੋਂ ਬਾਅਦ ਜਿਹੜੇ ਉਹ ਇਹ ਖਟ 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 ਹੁੰਦੀ ਤੁਹਾਨੂੰ ਤੇ ਕਾਰੀਗਰਾਂ ਨੇ ਕਿਹਾ ਤੁਸੀਂ ਜਾਓ ਆਦਮੀ ਨਹੀਂ ਕੋਈ ਮਾਰਿਆ ਬੱਚਾ ਨਹੀਂ ਕੋਈ ਮਾਰਿਆ
लड़कियां जो 10 साल पहले वो छोड़िया नहीं, तो 26 लड़कियां बन गया ने। तो फिर उस तो बाद अवतार सिंह मेरे ताया जी का पुत्र हरबंस सिंह संत राजा सिंह जी, ये तिने कृपाना लह के निकले ने। असि तो उपर सर जी लेडीज सन थले सन, संत गुलाब सिंह एडवोकेट हुए ने साडे चंडीगढ़ ही कुछ साल हो पूरे हुए ने, बड़े महान संत सन, माड़ी न बड़ा लगाव से उन्होंने। उन्होंने पत्नी ने दो तीन कहानियां ने वक्त वे दसागा, जो उतो मुसलमान चले गए और साढ़े सारा परिवार सारा खत्म हो गया। फिर सारे ने कहा कि चलो उस वक्त प्रधानगी मतलब उस वक्त जी है ना वो बागडोर प्रताप सिंह जी के हाथ में सी, उन्होंने लत टुटी हुई सी चारपाई सी। फिर वो जो खूह के उपर गए उसे सरदारा का खूह करके मशहूर सी, उथे सरदारा का खूह करके मशहूर सी, तो मुसलमान जोड़े ने वो टुट के खूह निकल रहा। फिर सरदारनी लाल कौर ने अरदास की, हे सच्चे पातशाह जी जब तक अस जिंदियां रही अपने धर्म रही हाँ, हूँ धर्म खतरे में है, इस वास्ते अस खूब छाला मार रही, ग्रम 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 कर रहे छाला खूब भर गया। एक बीबी जी बसंत कौर उसकी लड़की मियाँ बीबी बचे हुए ना, तो हूँ भी लड़की रही है, तो निकल की कोशिश कर रही, 6 बच्चे उसकी कुख तो जाए हुए शहीद हो गए उसे खूह खूह के। फिर असि खूह चो जो बच्चे सरदारा की हवेली से उसके गए से, तो जो अवतार सिंह का भी जिक्र किया मेरे ताए जी का लड़का, उन्होंने जी सिंगड़ी सी वह पहला रिश्ते इस टाइम होंगे सन, वो साढ़े पुवादी ची भी सी ताए जी की नूह भी सी, तो उन्हें अवतार सिंह जी ने उन्होंने गोली मारी सी, तो जरा सिर दिख रहा थी उन्होंने। फिर मेरी माता जी ने दुपट्टा लाया और उन्हें सिर दबा जिते मोरी सी बखी के उसे दबाने की कोशिश की थी। राम कौर बोली है ये चाची जी मैं बच नहीं सकती, तुसी मेरे पिता जी को कुछ पिंड लोग फीम खाते होने सन, तो वो मेरे पिता जी को फीम है तो डिब्बी लै लो उन्होंने को तो मैनू खिलाओ। डिब्बी तो मेरे माता जी ने लै ली पर पानी नहीं सी, राम कौर ने सजेस्ट किया चाची जी थुक नाल मतलब मेरे खिलाई जाओ खिलाई जाओ, खिलाते गए खिलाते गए, उन्हें पाठ शुरू किया और वाहगुरु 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 करके मैं कहना जो अखी देखे हालात ने कि उसका शहीद साढ़े इतिहास में नहीं है। फिर वो मतलब केटी छुट्टी नाल दे नाल जपजीत साहब का आखिरी पौड़ी आई वो छुट्टी हो गई, उत्थे ही असीं छोड़ के आ गए। कुत्तिया ने खाधा, गिदड़ा ने खाधा, पंछियों ने खाधा, किसने कफन पाना से किने संस्कार करना से उत्थे ही उत्थों ही छोड़ के मिलिट्री आ गई, तो असीं असीं मिलिट्री आ गए हो गए। साडे पिंड का ग्रंथी सिंह से भाई लक्ष्मण सिंह जी, उन्होंने की औलाद नहीं सी पर उन्होंने एक किनारे मुसलमान लै गए, कह रहे कि तू सिखा ने उल्टी कलाम पढ़ाता है तेरा पुर्जा पुर्जा कट कर पुर्जा पुर्जा कट्टा गया, वो कहता कट्टो लो कट लो जी जो कटना है कट लो, उसकी पहले जमीन जमीन कट्टी है जीभ कट्टी है, फिर उन्हें उसको शहीद किया। इस तरह अजीत सिंह लंबा करके व्यक्ति से वो अपनी दुकान पर वीर बहादुर सिंह जी, सर वीर बहादुर सिंह जी, सर वीर बहादुर सिंह जी, इतने मैं थोड़ा गल करना चाहवागा कि व्यूअर्स तुसी सर वीर बहादुर सिंह जी कुरक्षेत्रा तो साडे नाल जुड़े हुए हैं, जेडे कि 1947 दे वंड की गल साडे नाल सांझी कर रहे हैं, मेरी कहानी मेरी जुबानी, और इहदे विचकार इन्हां ने साडे नाल शेयर किया कि किस तरीके दे नाल साडियां मातावां ने साडियां भैणां ने अपनी जिंदगी वार दिती, लेकिन अपनी पत नूं जिहड़ा है वह दूजिआं दे हवाले नहीं होण दित्ता। और इन्हां दे पिता राजा संत राजा सिंह जी जिहड़े सन उन्होंने इको गल कही सी कि असी तां धीआं अबदाली वेले छुड़ा के लियांदियां ने, असी अपनियां धीआं तुहानूं दे देंगे असी नहीं देंगे। ये एक जुल्म एक जबर जिहड़ा वो लम्हा सी जदों इंसानी दिमाग दे उत्ते पागलपन छाया होया सी, उस पागलपन ने किस तरीके दे नाल साडियां जिंदगियां दा मोड़ा दित्ता है वह तुसीं सुणदे पे हो सर वीर बहादुर सिंह जी कोल। ये जिंदगी का तजर्बा अगर तुहाडे कोल भी कोई है और साझा करना चाहते हो तो कृपा करके चढ़दी कला टाइम टीवी
ਦੀ ਸਕਰੀਨ ਦੇ ਉੱਤੇ ਆਪ ਜੀ ਸਾਹਿਬ ਜਗਜੀਤ ਸਿੰਘ ਜੀ ਦਰਦੀ ਹੋਰਾਂ ਦਾ ਈਮੇਲ ਐਡਰੈਸ ਦੇਖ ਰਹੇ ਹੋ ਔਰ ਨਾਲ ਹੀ ਸਿੱਖੀ ਚੈਨਲ ਦੇ ਸਕਰੀਨ ਤੇ ਹਰਜੋਤ ਸ਼ਾਹ ਸਿੰਘ ਜੀ ਦਾ ਨੰਬਰ ਦੇਖ ਰਹੇ ਹੋ। ਅਗਰ ਆਪ ਜੀ ਮੇਰੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਕੁਲਮੋਹਨ ਸਿੰਘ ਰਾਜਾਸਾਂਸੀ +1 604 783 2331 ਯਾਨੀ ਕਿ 604 783 2331 ਦੇ ਉੱਤੇ ਆਪ ਜੀ ਮੈਨੂੰ ਵਟਸਐਪ ਕਰੋ, ਕਾਲ ਕਰੋ, ਮੈਂ ਆਪ ਜੀ ਨੂੰ ਜ਼ਰੂਰ ਦਵਾਂਗਾ। ਮੇਰਾ ਵੀ ਮਨ ਭਰਿਆ ਹੋਇਆ ਉਹ ਗੱਲਾਂ ਸੁਣ ਕੇ ਕਿ ਕਿਸ ਤਰੀਕੇ ਦਾ ਉਹ ਲਮਾ ਹੋਏਗਾ ਜਦੋਂ ਇੱਕ 15-16 ਸਾਲ ਦਾ ਬੱਚਾ, 17 ਸਾਲ ਦਾ ਬੱਚਾ ਆਪਣੇ ਸਾਹਮਣੇ ਇਤਨੇ ਜ਼ਿਆਦਾ ਲੋਕਾਂ ਦੀ ਸ਼ਹਾਦਤ ਨੂੰ ਵੇਖ ਰਿਹਾ ਹੋਵੇ ਔਰ ਉਹਦਾ ਜਿਸਮ ਕੰਬਦਾ ਪਿਆ ਹੋਵੇ ਔਰ ਉਹਨੂੰ ਇਹ ਲੱਗ ਰਿਹਾ ਹੋਵੇ ਕਿ ਹੁਣ ਪਤਾ ਨਹੀਂ ਕੀ ਹੋ ਜਾਣਾ, ਤੇ ਅਸੀਂ ਜਾਣਾਂਗੇ ਹੁਣ ਇਹਨਾਂ ਕੋਲੋਂ ਅਗਲੇ ਹਿੱਸੇ 'ਚ ਗੱਲਬਾਤ। ਤਾਂ ਸਰ ਵੀਰ ਬਹਾਦਰ ਸਿੰਘ ਜੀ, ਤੁਸੀਂ ਦੱਸ ਰਹੇ ਸੋ ਕਿ ਕਿਸ ਤਰੀਕੇ ਦੇ ਨਾਲ ਉਸ ਲਮਾ ਸੀ ਜਿਹਨੂੰ ਤੁਸੀਂ ਆਪਣੀ ਅੱਖਾਂ ਨਾਲ, ਤੁਹਾਡੀ ਉਮਰ ਮੇਰੇ ਖਿਆਲ 14-15 ਸਾਲ ਦੀ ਹੋਏਗੀ ਉਸ ਵੇਲੇ। ਜੀ ਜੀ ਇਤਨੀ ਸੀ ਔਰ ਮੈਨੂੰ ਇੱਕ ਜਗ੍ਹਾ ਸੀ, ਇੱਕ ਗਹਿਣੇ ਦੱਬੇ ਸਨ ਉਹ ਮੈਨੂੰ ਪਤਾ ਸੀ ਤੇ ਮੇਰੇ ਮਾਤਾ ਜੀ ਕਹਿਣ ਲੱਗੇ ਜਾ ਕੇ ਤੈਨੂੰ ਪਤਾ ਹੈ ਤੇ ਸਮਾਨ ਛੱਡ ਗਏ ਸਨ। ਫਿਰ ਅੱਗੇ ਹਰੀ ਸਿੰਘ ਲੰਮਾ ਕਰਕੇ ਕਹਿੰਦੇ ਸਨ, ਉਹ ਤੱਕ ਪਹੁੰਚ ਕੇ ਬੈਠਾ ਸੀ ਆਪਣੀ ਦੁਕਾਨ ਤੇ ਅੱਗੇ ਜੀਭ ਦੀ ਕੱਟੀ ਹੋਈ ਸੀ ਆ ਕਰਦਾ ਸੀ। ਉਹ ਕਹਿੰਦਾ ਮੁਸਲਮਾਨ ਇਹਨੂੰ ਸਮ ਇਸ਼ਾਰੇ ਨਾਲ ਗੱਲ ਕਰਦਾ ਸੀ, ਕੇਸ ਨਹੀਂ ਉਹਨੇ ਕੱਟਣ ਦਿੱਤੇ, ਇਹਨੂੰ ਜੀਭ ਕੀਤੀ ਕੱਟ ਲੋ ਕਰ ਲੋ ਕੇਸ ਕੇ ਸਭ ਹੱਥ ਰੱਖੀਏ। ਫਿਰ ਉਸਨੇ ਹਰੀ ਸਿੰਘ ਦਾ ਬੜੇ ਜਜ਼ਬੇ ਦਾ ਬਦਲੇ ਮੈਨੂੰ ਮੈਨੂੰ ਮੋੜਿਆ ਕਿਤੇ ਨਹੀਂ ਕਰਦਾ ਪਿੱਛੇ ਚਲਾ ਗਿਆ ਇੱਥੇ ਸਾਰੇ ਨੇ। ਫਿਰ ਮੈਂ ਉੱਥੇ ਚਲਾ ਗਿਆ। ਫਿਰ ਗੁਰਬਖਸ਼ ਸਿੰਘ ਧੀਰ ਸੀ ਹੁਣ ਇੱਥੇ ਦਿੱਲੀ ਆ ਕੇ ਉਹ ਗੈਜ਼ਟ ਅਫਸਰ ਰਿਟਾਇਰ ਹੋਏ ਨੇ, ਹੁਣ ਤੇ ਸੁਰਗਵਾਸ ਹੋ ਗਏ ਨੇ। ਉਹਨਾਂ ਦੀ ਬੀਬੀ ਨੇ ਬੜੀ ਸੁਰੱਖੀ ਬੀਬੀ ਸੀ ਤੇ ਬੱਚਾ ਹੋਇਆ ਸੀ ਤੇ ਕੋਈ ਮਹੀਨੇ ਦਾ ਵੀ ਬੱਚਾ ਨਹੀਂ ਸੀ ਤੇ ਉਹਨੂੰ ਉੱਥੇ ਖੂਹ ਦੇ ਉੱਪਰ ਰੱਖ ਦਿੱਤਾ ਤੇ ਆਪ ਛਾਲ ਮਾਰ ਗਈ। ਹੁਣ ਉਹ ਬੱਚਾ ਅਮਰਜੀਤ ਸਿੰਘ ਬੈਂਕ ਆਫਿਸਰ ਹੈ ਤੇ ਉਹ ਜਨਕਪੁਰੀ ਜਾਂ ਕਿਸ ਜਗ੍ਹਾ ਇੱਥੇ ਉਹ ਰਹਿੰਦੇ ਨੇ। 10-12 ਦਿਨ ਹੋਏ ਉਹਦੇ ਪਰਿਵਾਰ ਨਾਲ ਮੇਰੀ ਗੱਲ ਹੋਈ ਸੀ। ਇਸ ਤਰੀਕੇ ਨਾਲ ਫਿਰ ਸਰਦਾਰ ਸੁੰਦਰ ਸਿੰਘ ਧੀਰ ਰਾਤ ਨੂੰ ਉਸੇ ਰਾਤ ਨੂੰ ਜਗਲੋ ਜਗਲ ਸਾਡੇ ਪਿੰਡ ਤੋਂ ਰਾਵਲਪਿੰਡੀ 20 ਕਿਲੋਮੀਟਰ ਸੀ ਉਹ ਗਏ। ਸਵੇਰੇ DC ਨੂੰ ਮਿਲੇ ਕਿ ਇਸ ਤਰ੍ਹਾਂ ਕਤਲਾਮ ਹੋ ਰਿਹਾ ਉੱਥੇ ਔਰ ਸਿੱਖਾਂ ਨੂੰ ਮਾਰਿਆ ਜਾ ਰਿਹਾ। ਉਹਨੇ ਫਿਰ ਮਿਲਟਰੀ ਭੇਜੀ, ਫਿਰ ਮਿਲਟਰੀ ਵਿੱਚ ਅਸੀਂ ਆਏ ਤੇ ਉੱਥੇ ਆ ਕੇ ਔਖੀ ਘੜੀ ਆ ਉਹ ਮਿਲਟਰੀ ਵਿੱਚ ਆਏ ਤੇ ਵਧੋ ਵਧੀ ਅਸੀਂ 2 ਟਰੱਕ ਸਨ ਚੜੇ। ਪਹਿਲਾਂ ਛੋਟੇ ਭਰਾ ਨੂੰ ਮੈਂ ਚੁੱਕਿਆ ਹੋਇਆ ਸੀ, 3 ਸਾਲ ਦਾ ਸੀ ਤੇ ਇੱਕ 7 ਸਾਲ ਦਾ ਸੀ। ਉਹਨਾਂ ਨੂੰ ਗੱਡੀ ਛੁੱਟਿਆ, ਮਾਤਾ ਜੀ ਬੇਹੋਸ਼ੀ ਦੇ ਹਾਲਤ ਵਿੱਚ ਸਨ ਜਿਹਦਾ ਸਾਰਾ ਪਰਿਵਾਰ ਚਲਾ ਗਿਆ, ਪਤੀ ਚਲਾ ਗਿਆ, ਸਾਰਾ ਹੋ ਗਿਆ। ਉਹਨਾਂ ਦੇ ਆਪਣੇ ਠਿਕਾਣੇ ਸਿਰਸੇ ਨੇ ਉਹਨਾਂ ਨੂੰ ਦੇ ਕੇ ਤੇ ਟਰੱਕ ਚ ਪਾਇਆ। ਫਿਰ ਅਸੀਂ ਆ ਕੇ ਰਵਾਤਾ ਆ ਗਏ, ਕੁਦਰਤ ਨੇ ਮੇਰੀ ਕਿਹਾ ਮਦਦ ਕੀਤੀ ਰਵਾਤਾ ਤੇ ਉੱਥੇ ਇੱਕ ਜਗ੍ਹਾ ਸੀ ਸੰਤ ਪੁਰਸ਼ੂ ਸਿੰਘ ਜੀ ਦਾ ਸਥਾਨ ਸੀ ਰਵਾਤ। ਰਵਾਤ ਅਸੀਂ ਉਤਰੇ, ਕੈਂਪ ਉਹਨਾਂ ਲਗਾਇਆ ਕਿ ਕੈਂਪ ਹੈ ਉਹਦੇ, ਗੁਰਦੁਆਰੇ ਵੀ ਸਾਰੇ ਇਕੱਠੇ ਹੋ ਗਏ। ਮੇਰੇ ਜਿਹੜੇ ਜੇ ਮੈਂ ਮੱਥ ਮਾਰਿਆ, ਇੱਕ ਦਵਾਨੀ ਸੀ ਖੋਟੀ ਸੀ ਤੇ ਮਾਤਾ ਜੀ ਕਹਿੰਦੇ ਬਾਹਰ ਦੇਖੋ ਉੱਥੇ ਝਗੜਾ ਨਹੀਂ ਹੋਇਆ ਸੀ, ਉੱਥੇ ਮੁਸਲਮਾਨ ਨਹੀਂ ਆਏ ਸਨ ਤੇ ਉਹ ਭੜਭੂਜਾ ਕਹਿਣ ਲੱਗਾ ਇਹ ਖੋਟੀ ਦਵਾਨੀ ਹੈ, ਇੰਝ ਕਰਕੇ ਇਹ ਖੋਟੀ ਦਵਾਨੀ ਹੈ। ਮੇਰਾ ਸਾਰਾ ਪਰਿਵਾਰ ਚਲਾ ਗਿਆ, ਖੋਟੀ ਦਵਾਨੀ ਨੇ ਮੈਨੂੰ ਅੱਜ ਤੱਕ ਮਤਲਬ ਨਹੀਂ ਸਾਹ ਲੈਣ ਦਿੱਤਾ, ਖੋਟੀ ਦਵਾਨੀ ਅੱਜ ਤੱਕ ਯਾਦ ਆਉਂਦੀ ਹੈ। ਫਿਰ ਜਦੋਂ ਉਹ ਕਹਿ ਲੱਗੇ ਇੱਥੋਂ ਰਵਾਤਾ ਨੇ ਗੁੱਜੇ ਖਾਨ ਜਾਣਾ, ਫਿਰ ਗੁੱਜੇ ਖਾਨ ਗਏ ਤੇ ਉੱਥੇ ਦਰੀਆਂ ਵਿਛੀਆਂ ਸਨ ਤੇ ਗੁੱਜੇ ਖਾਨ ਦੇ ਜਿਹੜੇ ਪ੍ਰਬੰਧਕ ਸਨ ਬੀ ਕਿਸ਼ਨ ਸਿੰਘ ਹੋ ਜੀ ਤੇ ਉਹ ਜਿਹੜੇ ਸਰਕਾਰਾਂ ਸਨ ਉਹਨਾਂ ਨੇ ਕਿਹਾ ਇਹ ਥੋਏ ਖਾਲਸਾ ਉਹਨਾਂ ਦਾ ਕਮਰਾ ਨਹੀਂ, ਇਹ ਸਕੂਲ ਜਾਣਾ, ਤੁਸੀਂ ਸਕੂਲ ਚ ਕਮਰਾ ਥੋਏ ਖਾਲਸਾ। ਫਿਰ ਸਾਰੀ ਜਗ੍ਹਾ ਭੀੜ ਪੈ ਗਈ ਸੀ ਤੇ ਫਿਰ ਸਾਰੇ ਸਰ ਤਾਂ ਕਿ ਇੱਕ ਜਗ੍ਹਾ ਤੇ ਜਿੱਥੇ ਵੀ ਰਹਿਣ ਤੇ ਇੱਕ ਪਿੰਡ ਦੇ ਰਹਿਣ ਨਾ ਅੱਗੇ ਪਿੱਛੇ ਨਾ। ਉਹ ਫਿਰ ਦਰੀ ਆਪਣੀ ਆਪਣੀ ਦਰੀ ਚੁੱਕ ਲਓ, ਜਦੋਂ ਦਰੀ ਚੁੱਕਣ ਲੱਗਾ ਮੈਨੂੰ ਗੱਠ ਮਿਲੀ, ਮੈਂ ਵਾਹਿਗੁਰੂ ਵਾਹਿਗੁਰੂ ਕਰਕੇ ਦੱਸਦਾ ਉਹ ਗੱਠ ਮੈਂ ਚੁੱਕ ਲਈ, ਮੈਂ ਖੋਲੀ ਤੇ ਉਹਦੇ 10-10 ਦੇ 5 ਨੋਟ ਸਨ, ਜਾਨੀ 50 ਰੁਪਏ ਸਨ। ਮੈਂ ਕਿਹਾ ਕਿਸੇ ਦੀ ਗੱਠ ਹੋਵੇ ਤੇ ਕੋਈ ਕੋਈ ਨਹੀਂ ਬੋਲਿਆ, ਉਹੀ ਫਿਰ ਅਸੀਂ ਸਾਡੇ ਕੋਲ ਸਸਤਾ ਰਿਹਾ, ਕੋਈ ਆਲਾ ਟੱਕਾ ਜੋ ਵੀ ਹੈ ਕਦੇ ਖਰਚਾ ਕੋਈ ਉਹੀ ਰਿਹਾ। ਇਸ ਤਰੀਕੇ ਦੇ ਨਾਲ ਉੱਥੇ ਜਿਸ ਵਕਤ ਅਸੀਂ ਸਰਦਾਰਾਂ ਦੀ ਹਵੇਲੀ ਜਿਹੜੀ ਹੈ ਸਰਦਾਰ ਸੁਨਾਮ ਸਿੰਘ ਜੀ ਰੋਲ ਪਿੰਡੀ ਰਹਿੰਦੇ ਸਨ ਤੇ ਉਹਨਾਂ ਨੇ ਕਦੇ ਕਣਕ ਵੇਚੀ ਨਹੀਂ ਸੀ, ਰਾਤ ਨੂੰ
ਸਕੂਲ ਸੀ ਉੱਥੇ ਤੇ ਇੱਕ ਅਮਰ ਸਿੰਘ ਧੀਰ ਦੀ ਤੇ ਪ੍ਰਤਾਪ ਸਿੰਘ ਧੀਰ ਦੀ ਦੋ ਲੜਕੀਆਂ ਬੱਚੀਆਂ ਸਨ ਜਵਾਨ ਤੇ ਉਹਨਾਂ ਨੇ ਛਾਲ ਮਾਰ ਦਿੱਤੀ। ਸਵੇਰ ਜਿਹੜਾ ਵਕਤ ਹੋਇਆ ਪਾਠ ਦਾ ਤਾਂ ਉਹਨਾਂ ਖੂਹ ਦੇ ਅੰਦਰ ਇੱਕ ਲੱਕੜੀ ਦਾ ਚੱਕ ਬਣਿਆ, ਉਹਨਾਂ ਨੂੰ ਚੱਕ ਕਹਿੰਦੇ ਨੇ, ਉਹਦੇ ਬੈਠ ਕੇ ਜਪੁਜੀ ਸਾਹਿਬ ਦਾ ਪਾਠ ਕਰੀਏ ਸਨ। ਪਾਠ ਦੀ ਆਵਾਜ਼ ਆਈ, ਅਸੀਂ ਸਾਰਿਆਂ ਨੇ ਕਿਹਾ, ਇੱਕ ਮੁਸਲਮਾਨ ਆਇਆ ਮਾਸਟਰ ਅਬਦੁਲ ਰਹਿਮਾਨ ਸਾਨੂੰ ਪੜ੍ਹਾਉਂਦਾ ਵੀ ਸੀ, ਉਹਨਾਂ ਦੇ ਹੱਥ ਵਿੱਚ ਪਸਤੌਲ ਸੀ, ਕਿਸੇ ਤੇ ਉਹਨੇ ਤਾੜਿਆ ਨਹੀਂ, ਪਰ ਉਹਦੇ ਨਮ ਅੱਖਾਂ ਨਾਲ ਜਾ ਕੇ ਮੁਸਲਮਾਨ ਦੇ ਮੁੰਡੇ ਵਿੱਚੋਂ ਉਹ ਰੱਸਾ ਲਿਆ, ਰੱਸੇ ਨਾਲ ਉਹਨਾਂ ਨੂੰ ਕੱਢਿਆ, ਰੱਸੇ ਨਾਲ ਉਹਨੂੰ ਕੱਢਿਆ। ਇਸ ਤਰੀਕੇ ਨਾਲ ਮਤਲਬ ਸਾਡੇ ਅਸੀਂ ਜਿਹੜੇ ਦੇਖੇ ਨੇ ਗ੍ਰਾਹਕਾਂ ਵਾਤੀਆਂ ਸਾਰੇ ਮਕਾਨ ਸਾਰੇ ਛੱਡ ਦਿੱਤੇ ਔਰ ਅਸੀਂ ਬਿਲਕੁਲ ਆ ਗਏ। ਉਸ ਤੋਂ ਬਾਅਦ ਫਿਰ ਅਸੀਂ ਵਾਹ ਕੈਂਪ ਵਿੱਚ ਆ ਗਏ। ਕੈਂਪ ਵਿੱਚ ਮਤਲਬ ਯਾਨੀ ਲੰਗਰ ਆਉਂਦਾ ਸੀ ਤੇ ਹੱਥਾਂ ਪਰ ਦਾਲ ਜਿਹੜੀ ਆ ਨਾ ਉਹ ਸੜ ਜਾਂਦੇ ਸਨ। ਮੈਂ ਇੱਕ ਦਿਨ ਬਾਹਰ ਜੰਗਲ ਗਿਆ ਤੇ ਬ੍ਰਿਟਿਸ਼ ਅਮਰੀਕਾ ਸਨ ਨਾ, ਉੱਥੇ ਮੈਂ ਇੱਕ ਕੰਡੈਂਸ ਮਿਲਕ ਦਾ ਖਾਲੀ ਡੱਬਾ ਔਰ ਇੱਕ ਇੱਕ ਫਿਸ਼ ਦੀ ਫਿਸ਼ ਹੁੰਦੀ ਹੈ ਸਾਡੀ ਫਿਸ਼, ਉਹ ਪਲੇਟ ਦਾ ਕੰਮ ਮੈਂ ਉਹਨੂੰ ਚੁੱਕ ਕੇ ਹੱਥਾਂ ਤੇ ਰਗੜ ਕੇ ਲਿਆਇਆ। ਜਦੋਂ ਜੇਲਮ ਤੋਂ ਸਿੰਘ ਆਏ ਲੈ ਕੇ, ਮੈਂ ਅੱਗੇ ਕਿਤੇ ਸਾਰੇ ਬਜ਼ੁਰਗ ਕਹਿਣਗੇ ਇਹ ਤੂੰ ਕਿੱਥੋਂ ਲਿਆਂਦੀ, ਸਾਡੇ ਵਾਸਤੇ ਵੀ ਲਿਆ। ਫਿਰ ਦੂਸਰੇ ਦਿਨ ਮੈਂ ਉੱਥੋਂ ਇਸ ਗੰਧ ਵਿੱਚੋਂ ਡੱਬੇ ਸਾਰੇ ਚੁੱਕ ਕੇ ਲਿਆਇਆ, ਉਹਨਾਂ ਨੂੰ ਦੱਸਿਆ ਇਸ ਪੱਥਰ ਤੇ ਰਗੜੋ ਤੇ ਮਤਲਬ ਉਹ ਗਲਾਸ ਬਣ ਜਾਏਗਾ, ਉਹਨੂੰ ਪੱਥਰ ਤੇ ਰਗੜੋ ਤੇ ਉਹ ਦਾਲ ਪਾਉਣ ਵਾਸਤੇ ਹੋ ਜਾਏਗਾ। ਉਹ ਦਾਲ ਪਾ ਕੇ ਆਉਂਦੇ ਸਨ। ਇੱਕ ਗੱਲ ਮੈਂ ਤੁਹਾਨੂੰ ਦੱਸਾਂ ਕਿ ਉਹ ਜਦੋਂ ਜੇਲਮ ਤੋਂ ਜਿਹੜੇ ਸਿੱਖ ਆਉਂਦੇ ਸਨ ਉਹਨਾਂ ਵਿੱਚ ਆਰ ਐਸ ਐਸ ਦੇ ਆਦਮੀ ਵੀ ਹੁੰਦੇ ਸਨ, ਨਿਕਲਾਂ ਉਹਨਾਂ ਪਾਈਆਂ ਹੁੰਦੀਆਂ ਸਨ। ਉਹ ਮਤਲਬ ਯਾਨੀ ਕੱਪੜੇ ਜਿਹੜੇ ਲਾ ਕੇ ਟੇਢ ਲਾ ਦਿੰਦੇ ਸਨ। ਉਹ ਯਕੀਨਨ ਮੈਂ ਜਿਹਨੂੰ ਕਿਸੇ ਲੋੜ ਹੈ ਇੱਕ ਤਾਂ ਕੱਪੜਾ ਉਸਨੇ ਲਿਆ ਤੇ ਪਜਾਮਾ ਲੋੜ ਹੈ ਕੁੜਤਾ ਜਿਹੜਾ ਪਾਇਆ, ਰੱਖਣ ਦੀ ਜਗ੍ਹਾ ਤਾਂ ਹੈ ਨਹੀਂ ਸੀ। ਉਹਨਾਂ ਨੇ ਕਿਸੇ ਨੇ ਲਾਲਚ ਨਹੀਂ ਕੀਤੀ, ਕਿਸੇ ਨੇ ਲਾਲਚ ਨਹੀਂ ਕੀਤੀ। ਫਿਰ ਅਸੀਂ ਇੱਥੇ ਆ ਗਏ, ਮੇਰੇ ਮਾਮਾ ਜੀ ਸਨ ਇੱਥੇ ਭੋਗਲ ਰਹਿੰਦੇ ਸਨ ਤੇ ਉਹ ਡਰਾਈਵਰੀ ਤਨਖਾਹ 30-40 ਰੁਪਏ ਹੋਗੀ। ਉਹ 30-40 ਛੋੜ ਕੇ ਸਾਨੂੰ ਗਏ ਤੇ ਅਸੀਂ ਲੈ ਕੇ ਆਏ। ਸਾਨੂੰ ਕਿਸੇ ਸਰਕਾਰ ਨੇ ਕੁਛ ਨਹੀਂ ਕਿਹਾ ਕਿ ਆ ਤੁਸੀਂ ਆਏ ਹੋ, ਬਸ ਸਾਡੀਆਂ ਖਿੱਲੀਆਂ ਉਡਾਉਂਦੇ ਨੇ, ਕਹਿੰਦੇ ਨੇ ਸ਼ਰਨਾਰਥੀ ਨੇ ਕੱਪੜੇ ਦੇਖੋ, ਇਹਨਾਂ ਦੇ ਚਿੱਟੇ ਦੁੱਧ ਕੱਪੜੇ ਪਾਉਂਦੇ ਨੇ ਤੇ ਰੋਜ਼ ਕੱਪੜੇ ਧੋਂਦੇ ਨੇ, ਦੇਖੋ ਇਹਨਾਂ ਦਾ ਮਤਲਬ। ਸਾਡੀ ਕਿਸੇ ਨਾ ਕਿਸੇ ਕਿਸੇ ਨੇ ਕੈਂਪ ਨਹੀਂ ਲਗਾਇਆ, ਕਿਸੇ ਨੇ ਮਤਲਬ ਕੈਂਪ ਲਗਾ ਵੀ ਵੱਡਾ ਕੈਂਪ ਲਗਾ ਤਾਂ ਕੁਰਕਸ਼ੇਤਰ ਹੀ ਲਗਾ, ਸਾਰੇ ਲੋਕ ਇੱਥੇ ਆਉਂਦੇ ਰਹੇ ਤੇ ਜਦੋਂ ਅਸੀਂ ਆਏ ਨਾ ਤੇ ਖੂਨ ਜਿਹੜੀ ਗੱਡੀ ਸੀ ਖੂਨ ਨਾਲ ਭਰੀ ਪਈ ਸੀ, ਗੱਡੀ ਜਲਦੀ ਆਈ। ਉਹਦੇ ਲਿਖਿਆ ਸੀ ਚੱਲ ਕੁੱਟਿਆ ਪਟਿਆਲੇ ਜਾ, ਤੇ ਪਟਿਆਲੇ ਵਾਲੇ ਰਾਜੇ ਨੇ ਕਿਹਾ ਸੀ ਕਿ ਜਿਹੜੇ ਹਿੰਦੂ ਸਿੱਖ ਆਉਣਾ ਚਾਹੁਣ ਪਟਿਆਲੇ ਆ ਜਾਣ, ਔਰ ਪਟਿਆਲੇ ਦੇ ਰਾਜੇ ਨੇ ਗੁਰਦੁਆਰਾ ਖੰਡਵਾਲ ਦੇ ਕੋਲ ਜਿਹੜੀ ਉਹਦੀ ਜ਼ਮੀਨ ਸੀ ਉਹ ਉਹਨਾਂ ਨੂੰ ਦਿੱਤੀ। ਅੱਜ ਤੱਕ ਉਹ ਜ਼ਮੀਨ 'ਚ ਪੱਕੇ ਮਕਾਨ ਪਾ ਕੇ ਉੱਥੇ ਬੈਠੇ ਹੋਏ ਨੇ ਤੇ ਮਰ ਗਿਆ ਪਟਿਆਲੇ ਨੇ, ਉਸ ਵਕਤ ਬੜੀ ਮਦਦ ਕੀਤੀ ਹੈ ਔਰ ਬੜੀ ਸ਼ਰਧਾ ਦੇ ਨਾਲ ਉਹਨਾਂ ਨੂੰ ਸੰਭਾਲਿਆ। ਸਰ ਵੀਰ ਬਹਾਦਰ ਸਿੰਘ ਜੀ, ਹੁਣ ਮੇਰੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ, ਮੈਂ ਸਿਰਫ 2 ਮਿੰਟ ਮੇਰੇ ਕੋਲ ਰਹਿ ਗਏ ਨੇ, ਮੈਂ ਤੁਹਾਡੇ ਕੋਲ ਗੱਲ ਪੁੱਛਣਾ ਚਾਹੁੰਦਾ। ਤੁਸੀਂ ਇੱਕ ਲੰਬਾ ਦਮਾ ਆਪਣੀ ਜ਼ਿੰਦਗੀ ਦਾ ਅਕਾਲੀ ਸਫਿਆਂ ਦੇ ਵਿਚਕਾਰ ਅਕਾਲੀ ਰਾਜਨੀਤੀ ਦਿੱਤਾ, ਔਰ ਤੁਹਾਨੂੰ ਮੇਰੇ ਖਿਆਲ ਹੈ ਕਿ ਦਿੱਲੀ ਵਿਚਕਾਰ ਰਹਿਣ ਵਾਲਾ ਜਿਹੜੇ ਅਕਾਲੀ ਨੇ ਉਹ ਤਾਂ ਵੀਰ ਬਹਾਦਰ ਸਿੰਘ ਦਾ ਨਾਂ ਭੁੱਲ ਨਹੀਂ ਸਕਦੇ, ਭਾਵੇਂ ਤੁਸੀਂ ਕੁਰਕਸ਼ੇਤਰ ਬੈਠੇ ਹੋ, ਲੇਕਿਨ ਤੁਸੀਂ ਅਕਾਲੀ ਵਰਕਰ ਦੇ ਰੂਪ ਵਿਚਕਾਰ ਅਕਾਲੀ ਲੀਡਰ ਦੇ ਵਿਚਕਾਰ ਤੁਸੀਂ ਬੜਾ ਲੰਬਾ ਰੋਲ ਅਦਾ ਕੀਤਾ। ਬੜੇ ਜਾਂਦੇ ਜਾਂਦੇ ਦੱਸੋ ਤੁਹਾਡੇ ਵੇਲੇ ਦੇ ਅਕਾਲੀ ਵਰਕਰ ਤੇ ਅੱਜ ਦੇ ਅਕਾਲੀ ਵਰਕਰ 'ਚ ਕਿੰਨਾ ਕੁ ਫਰਕ ਆ ਗਿਆ? ਮੈਂ ਦੱਸਣ ਲੱਗਾ ਤਾਂ 2 ਮਿੰਟ ਲੱਗਣਗੇ। ਬਹੁਤ ਫਰਕ ਆ ਗਿਆ ਜਦੋਂ ਐਮਰਜੈਂਸੀ ਲੱਗ ਗਈ ਨਾ, ਤੇ ਜਿਹੜੇ ਸੀਨੀਅਰ ਅਕਾਲੀ ਸਨ ਆਪਣਾ ਅਵਤਾਰ ਸਿੰਘ ਜੀ ਔਰ ਸੰਤੋਖ ਸਿੰਘ ਜੀ, ਇਹ ਜਾ ਕੇ ਹਾਰ ਲੈ ਕੇ ਉੱਥੇ ਚਲੇ ਗਏ ਇੰਦਰਾ ਗਾਂਧੀ ਦੀ ਕੋਠੀ 'ਤੇ ਮੁਬਾਰਕ ਦੇਣ ਵਾਸਤੇ ਕਿ ਤੁਸੀਂ ਜਿਹੜੀ ਐਮਰਜੈਂਸੀ ਲਾਈ ਹੈ ਠੱਕੀ ਦਿੱਤੀ। ਉੱਥੋਂ ਫਿਰ ਸੰਤ ਹਰਚੰਦ ਸਿੰਘ ਜੀ ਪ੍ਰਧਾਨ ਸਨ, ਬਾਦਲ ਸਾਹਿਬ ਸਨ, ਸਭ ਜਾਣਦੇ ਸਨ ਕਿ ਸੈਕਿੰਡ ਗ੍ਰੇਡ ਦੇ ਗ੍ਰੇਡ ਦੇ ਅਸੀਂ ਵਰਕਰ ਸਨ। ਉਹਨਾਂ ਨੇ ਕਿਹਾ ਤੁਸੀਂ 5 ਸਿੰਘ ਲੈ ਕੇ ਆ ਜਾਓ। 5 ਸਿੰਘ ਅਸੀਂ ਇਕੱਠੇ ਹੋਏ ਤੇ ਉਹਨਾਂ ਨੇ 9 ਜੁਲਾਈ ਨੂੰ ਮੂਵਮੈਂਟ ਸ਼ੁਰੂ ਹੋਈ ਸੀ ਐਮਰਜੈਂਸੀ ਦੇ ਖਿਲਾਫ਼ ਅੰਮ੍ਰਿਤਸਰ ਤੋਂ, ਜਿਹਦੇ ਵਿੱਚ 5 ਬਾਦਲ ਸਾਹਿਬ, ਧੌਲਾ ਸਾਹਿਬ, ਆਪਣਾ ਆਤਮਾ ਸਿੰਘ ਜੀ ਔਰ ਬਸੰਤ ਸਿੰਘ ਖਾਲਸਾ ਤੇ ਬਾਦਲ ਸਾਹਿਬ, ਇਹ 5 ਆਦਮੀ ਗਏ ਤੇ 5 ਆਦਮੀ ਫਿਰ ਇਹਨਾਂ ਨੂੰ ਸਾਨੂੰ ਇਹ ਆਦੇਸ਼ ਕਰ ਗਏ ਕਿ ਤੁਸੀਂ ਜਾਓ ਔਰ ਉੱਥੋਂ ਉੱਥੋਂ ਮੂਵਮੈਂਟ ਸ਼ੁਰੂ ਕਰੋ। ਅਸੀਂ ਆ ਗਏ
ਰਾਤ ਨੂੰ ਕਦੇ ਕਿਸੇ ਕਾਰ ਕਦੇ ਕਿਸੇ ਦੇ ਕਰਕੇ ਪੁਲਿਸ ਸਾਡੇ ਪਿੱਛੇ ਲੱਗੀ ਹੋਈ ਸੀ। ਉੱਥੇ ਪਤਾ ਲੱਗ ਗਿਆ ਸੀ ਕਿ ਜੱਥਾ ਦਿੱਲੀ ਵਿੱਚ ਜਾਣਾ, ਉਹ ਕੁਛ ਕੁਛ ਕਰੇਗਾ। ਤੇ ਅਸੀਂ ਕਦੇ ਇੱਕ ਦੇ ਘਰ ਸੋਈਏ, ਕਦੇ ਦੂਸਰੇ ਦੇ ਘਰ ਸੋਈਏ। ਇੱਕ ਦੋ ਘਰਾਂ ਵਾਲੇ ਕਹਿੰਦੇ ਇੱਥੋਂ ਚਲੇ ਜਾਓ, ਤੁਸੀਂ ਇੱਥੋਂ ਚਲੇ ਜਾਓ, ਇੱਥੇ ਨਹੀਂ ਸੁਣਨਾ, ਤੁਸੀਂ ਹੋਰ ਕਿਤੇ ਜਾਓ। ਤੇ ਇਸ ਤਰ੍ਹਾਂ ਕਰਕੇ ਮਤਲਬ ਲੱਖਾਂ ਆਦਮੀ ਉੱਥੇ ਇਕੱਠੇ ਹੋ ਗਏ। ਜਿਵੇਂ ਅਸੀਂ ਜੇਲ੍ਹ 'ਚ ਪਹੁੰਚੇ ਤੇ ਉਸ ਜੇਲ੍ਹ ਦਾ ਨਿਯਮ ਹੈ ਕਿ ਜਿਸ ਦਿਨ ਜਾਂਦੇ ਉਸ ਦਿਨ ਰੋਟੀ ਨਹੀਂ ਮਿਲਦੀ, ਦੂਸਰੇ ਦਿਨ ਮਿਲਦੀ ਹੈ। ਫਿਰ ਸਾਨੂੰ ਸਜ਼ਾ ਹੋ ਗਈ, ਇਹ ਬੜੀ ਕੰਮ ਸੁਣਨ ਵਾਲੀ ਗੱਲ ਹੈ। ਸਾਨੂੰ ਸਜ਼ਾ ਹੋ ਗਈ ਤੇ ਸਜ਼ਾ ਵਿੱਚ ਜਿਹੜੇ ਕੈਦੀ ਹੁੰਦੇ ਨੇ ਹੋਰ ਆਉਂਦੇ ਨੇ, ਹਵਾਲਾਤੀ ਹੋਰ ਆਉਂਦੇ ਨੇ। ਤੇ ਕੈਦੀਆਂ ਨੂੰ ਤੇ ਵੱਖਰਾ ਸਾਹਿਬ ਰਜਿਸਟਰ ਹੈ ਤੇ ਹਵਾਲਾਤੀਆਂ ਦਾ ਵੱਖਰਾ। ਅਸੀਂ ਤਾਂ ਹੁਣ ਕੈਦੀ ਹੋ ਗਏ ਸਨ, ਸਾਨੂੰ ਸਜ਼ਾ ਹੋ ਗਈ ਸੀ 6 ਮਹੀਨੇ। ਐਮਰਜੈਂਸੀ ਵਿੱਚ ਕਿਸੇ ਨੂੰ ਸਜ਼ਾ ਨਹੀਂ ਹੋਈ, ਸਿਰਫ ਵੀਰ ਬਹਾਦਰ ਸਿੰਘ ਦੇ ਜੱਥੇ ਨੂੰ ਹੋਈ ਹੈ, 50 ਆਦਮੀਆਂ ਨੂੰ 6-6 ਮਹੀਨੇ ਸਜ਼ਾ ਹੋਈ। ਸਜ਼ਾ ਹੋਣ ਤੋਂ ਬਾਅਦ ਸਾਨੂੰ ਕਹਿ ਕੱਪੜੇ ਪਾਓ, ਪਹਿਲਾਂ ਨਾਂ ਦੱਸੋ। ਪ੍ਰੀਤਮ ਸਿੰਘ ਨੂੰ ਕੋਈ ਪੁੱਛਿਆ ਨੇ ਤੇ ਤੇਰਾ ਨਾਂ ਕੀ ਹੈ, ਕਹਿੰਦਾ ਮੇਰਾ ਨਾਂ ਪ੍ਰੀਤਮ ਸਿੰਘ ਹੈ। ਤੇ ਉਹ ਕਹਿੰਦਾ ਤੂੰ ਕਿੱਦਾਂ ਪੜ੍ਹਿਆ ਹੈ, ਉਹਨੇ ਕਿਹਾ ਪਹਿਲੀ। ਜਿਹੜਾ ਪਹਿਲੀ ਆਖਿਰ ਤੋਂ ਜੋ ਲਿਖਣ ਵਾਲਾ ਸੀ ਉਸਨੇ ਜੇ NIL ਲਿਖਦਾ ਤਾਂ ਸ਼ਾਇਦ ਪ੍ਰੀਤਮ ਸਿੰਘ ਨੂੰ ਸਮਝ ਨਾ ਆਉਂਦੀ। ਉਹਨੇ ਕਾਟਾ ਮਾਰਤਾ, ਕਾਟੇ 'ਚ ਉਹਨੇ ਹੱਥ ਪਕੜ ਲਿਆ ਬਾਬੂ ਦਾ ਔਰ ਉਹਦੇ ਗੋਲਚਾ ਕਰਕੇ ਤੇ ਮੂੰਹ ਤੇ ਮਾਰਿਆ। ਤੇ ਜੇ ਜਿਸ ਤਰ੍ਹਾਂ ਦੀ ਹਰਕਤ ਹੋ ਜਾਏ ਤੇ ਅਲਾਰਮ ਹੋ ਜਾਂਦਾ ਹੈ, ਤੇ ਅਲਾਰਮ ਜਿਹੜੇ ਹੋ ਗਿਆ ਸਾਰਾ ਫੋਰਸ ਆ ਜਾਂਦੀ ਹੈ। ਮੈਂ ਕਿਹਾ ਅਸੀਂ ਕੱਪੜੇ ਨਹੀਂ ਪਾਵਾਂਗੇ, ਅਸੀਂ ਕੱਪੜੇ ਸਾਡੇ ਜੰਤ ਵੀ ਉੱਥੇ ਸਨ, ਬਾਦਲ ਸਾਹਿਬ ਵੀ ਉੱਥੇ ਸਨ, ਆਤਮਾ ਸਿੰਘ ਵੀ ਉੱਥੇ ਸਨ, ਨਾਨਾ ਜੀ ਦੇਸ਼ਮੁਖ ਵੀ ਉੱਥੇ ਸਨ। ਤੇ ਅਸੀਂ ਕਿਹਾ ਅਸੀਂ ਨਹੀਂ ਪਾਉਣੇ ਕੱਪੜੇ। ਕਹਿੰਦੇ ਕਿਉਂ? ਮੈਂ ਕਿਹਾ ਬਾਬਾ ਖੜਕ ਸਿੰਘ ਨੇ ਕਛਹਿਰੇ ਵਿੱਚ ਜੇਲ੍ਹ ਕੱਟੀ ਸੀ, ਅਸੀਂ ਉਸੇ ਪਰੰਪਰਾ ਨੂੰ ਕਾਇਮ ਰੱਖਾਂਗੇ ਤੇ ਅਸੀਂ ਨਹੀਂ ਪਾਵਾਂਗੇ। ਚੌਧਰੀ ਚਰਨ ਸਿੰਘ ਕਹਿਣ ਲੱਗੇ ਕਿ ਆਪਣੇ ਤਰੀਕੇ ਸੀ, ਉਹਨਾਂ ਦਾ ਆਪਣਾ ਤਰੀਕਾ ਸੀ। ਕਹਿੰਦਾ ਕਿ ਤੁਮ ਬਾਤਾਂ ਕਰਤੇ ਹੋ, ਅਗਰ ਮੈਂ ਛੁੱਟਦਾ ਤਾਂ ਉਹਨਾਂ ਮੈਂ ਕੱਪੜੇ ਪਹਿਨਾ ਕੇ ਛੋੜ, ਅਗਰ ਮੈਂ ਛੁੱਟਦਾ ਤਾਂ ਉਹਨਾਂ ਮੈਂ ਕੱਪੜੇ ਪਹਿਨਾ ਕੇ ਛੋੜ। ਮੈਂ ਕਿਹਾ ਸਾਹਿਬ ਚੌਧਰੀ ਸਾਹਿਬ ਜੀ, ਆਪ ਛੁੱਟਣਾ ਨਹੀਂ ਹੋ ਸਕਦੇ, ਆਪਣੀ ਉਮਰ ਹੋ ਗਈ ਹੈ, ਸਰਕਾਰੀ ਨੌਕਰੀ ਨਹੀਂ ਆਪ ਕਰ ਸਕਦੇ, ਪ੍ਰਾਈਮ ਮਿਨਿਸਟਰ ਹੋ ਸਕਦੇ। ਫਿਰ ਪ੍ਰਾਈਮ ਮਿਨਿਸਟਰ ਹੋਇਆ, ਫਿਰ ਉਹ ਸਾਨੂੰ ਸੱਦਾ ਰਿਹਾ, ਬੁਲਾਉਂਦਾ ਰਿਹਾ, ਫੈਮਲੀ ਦੀ ਤਰ੍ਹਾਂ ਸਾਨੂੰ ਟੀਚ ਕਰਦੇ ਰਹੇ। ਫਿਰ ਉਹ ਕਹਿੰਦੇ ਕਿ ਮੈਂ ਕਿਹਾ ਚੌਧਰੀ ਸਾਹਿਬ, ਹਮਾਰੀ ਸ਼ਕਤੀ ਇਨਕੇ ਸੁਪਰਡੈਂਟ ਦੀ ਸ਼ਕਤੀ ਸੇ ਜ਼ਿਆਦਾ ਹੈ। ਤਿੰਨ ਵਾਲੀ ਉਹਨਾਂ ਨੇ ਕਿਹਾ ਕੈਸੇ ਕੈਸੇ ਕੈਸੇ। ਮੈਂ ਕਿਹਾ ਜੀ, ਜਾਂ ਤਾਂ ਕੱਪੜੇ ਦੀ ਦੁਕਾਨ ਹੈ ਨਹੀਂ, ਜਾਂ ਕੋਈ ਮਸ਼ੀਨ ਹੈ ਨਹੀਂ, ਦਰਜੀ ਹੈ ਨਹੀਂ, ਜੇ ਸਲਾਏਗੇ ਤਾਂ ਮੈਂ ਇੱਕਦਮ ਨਾ ਪੜ੍ਹ ਕੇ ਲਾਏਗਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਨਕੇ ਸੀਲੇ ਕੀ ਸਪੀਡ ਸੇ ਹਮਾਰੀ ਜੋ ਫਾਇਨਿੰਗ ਕੀ ਸਪੀਡ ਹੈ ਵੋ ਜ਼ਿਆਦਾ ਹੋ ਗਈ। ਤੇ ਫਿਰ ਚੌਧਰੀ ਚਰਨ ਸਿੰਘ ਮੈਨੇ ਹਮਨੇ ਸਮਝਾ ਕਿ ਹਮਾਰੇ ਬਲ ਪਰ ਤੁਮ ਅਟਕ ਰਹੇ ਹੋ, ਜੇ ਤੁਹਾਰੇ ਮੇਂ ਅਕਲ ਹੈ, ਤੁਹਾਰੇ ਮੇਂ ਜਜ਼ਬਾ ਹੈ, ਸੰਘਰਸ਼ ਕਰਦੇ ਰਹੇ। ਸਰ ਬੀਰ ਬਹਾਦਰ ਸਿੰਘ ਜੀ, ਸਰ ਬੀਰ ਬਹਾਦਰ ਸਿੰਘ ਜੀ, ਸਮਾਂ ਸਮਾਂ ਸਮਾਪਤ ਹੋ ਗਿਆ ਅੱਜ ਦੇ ਇੰਟਰਵਿਊ ਦਾ, ਲੇਕਿਨ ਗੱਲਾਂ ਤੁਹਾਡੇ ਨਾਲ ਫਿਰ ਕਿਸੇ ਵੇਲੇ ਜ਼ਰੂਰ ਕਰਾਂਗੇ। ਤਾਂ ਮੈਂ ਤੁਹਾਡਾ ਧੰਨਵਾਦ ਕਰ ਰਿਹਾ, ਸਾਡੇ ਚੜ੍ਹਦੀ ਕਲਾ ਟਾਈਮ TV ਅਤੇ ਸਿੱਖੀ ਚੈਨਲ ਦੇ ਸਮੂਹ ਦਰਸ਼ਕਾਂ ਵੱਲੋਂ ਤੁਹਾਡੀ ਲੰਬੀ ਆਯੂ ਵਾਸਤੇ, ਚੰਗੀ ਸਿਹਤ ਵਾਸਤੇ ਅਸੀਂ ਅਰਦਾਸ ਕਰਾਂਗੇ। ਤੁਸੀਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਪੱਕੇ ਅਕਾਲੀ ਹੋ ਔਰ ਤੁਸੀਂ ਉਹਨਾਂ ਦੇ ਅਕਾਲੀ ਬਣ ਕੇ ਆਪਣੀ ਜ਼ਿੰਦਗੀ ਦਾ ਅੰਤਰਾ ਸਮਾਂ ਵੀ ਬਿਤਾਓਗੇ, ਇਹ ਸਾਨੂੰ ਪੂਰਾ ਵਿਸ਼ਵਾਸ ਹੈ। ਤੁਹਾਡੀਆਂ ਜਿਹੜੀਆਂ ਯਾਦਾਂ ਨੇ ਇਹਦੇ ਵਿਚਕਾਰ ਕਿਤੇ ਖੁਸ਼ੀ, ਕਿਤੇ ਗਮੀ, ਕਿਤੇ ਦਰਦ, ਕਿਤੇ ਪੀੜਾ ਵੀ ਹੈ, ਲੇਕਿਨ ਇਹ ਪੀੜਾ ਇਤਿਹਾਸ ਦਾ ਵਰਕਾ ਹੈ ਜਿਹਨੂੰ ਅਸੀਂ ਕਿਤੇ ਮਿਟੇ ਨਹੀਂ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇੱਥੇ ਤੁਹਾਨੂੰ ਤੁਹਾਡੇ ਕੋਲ ਇਜਾਜ਼ਤ ਲੈ ਰਹੇ ਹਾਂ ਔਰ ਮੈਂ ਬੇਨਤੀ ਕਰਾਂਗਾ ਕਿ ਅਸੀਂ ਅੱਜ ਇਹ ਇੰਟਰਵਿਊ ਨੂੰ ਇੱਥੇ ਸਮਾਪਤ ਕਰ ਰਹੇ ਹਾਂ। ਸਾਹਿਬ ਬੀਰ ਬਹਾਦਰ ਸਿੰਘ ਜੀ ਲਗਭਗ 92 ਸਾਲ ਦੀ ਉਮਰ ਦੇ ਅੰਦਰ ਵੀ ਅੱਜ ਵੀ ਉਤਨੇ ਹੀ ਤੰਦਰੁਸਤ ਨੇ, ਗੱਲ ਸੁਣਦੇ ਨੇ, ਜਜ਼ਬੇ ਅੰਦਰ ਲੁਕੇ ਪਏ ਨੇ, ਭੰਡਾਰਾ ਭਰਿਆ ਪਿਆ ਵੇ, ਉਹ ਵੰਡਣ ਨੂੰ ਤਿਆਰ ਬੈਠੇ ਨੇ, ਲੇਕਿਨ ਸਾਡੀ ਅੱਜ ਦੀ ਨਵੀਂ ਪਨੀਰੀ ਕੋਲ ਉਹਨਾਂ ਦੇ ਦਿਲ ਦੀਆਂ ਗੱਲਾਂ ਸੁਣਨ ਦਾ ਸਮਾਂ ਹੀ ਨਹੀਂ ਹੈਗਾ। ਜੇ ਅਸੀਂ ਸਮਾਂ ਨਹੀਂ ਲਾਵਾਂਗੇ ਤੇ ਇਤਿਹਾਸ ਕੌਣ ਲਿਖੇਗਾ, ਇਤਿਹਾਸ ਕੌਣ ਪੜ੍ਹੇਗਾ, ਇਤਿਹਾਸ ਭੁੱਲ ਜਾਣਗੇ ਲੋਕ। ਸੋ ਪਾਰਟੀਸ਼ਨ 1947, ਮੇਰੀ ਕਹਾਣੀ ਮੇਰੀ ਜਵਾਨੀ, ਬੀਰ ਬਹਾਦਰ ਸਿੰਘ ਜੀ ਨੇ ਕੀਤੀ। ਅਗਲੇ ਐਪੀਸੋਡ ਦੇ ਵਿਚਕਾਰ ਇੱਕ ਨਵੇਂ ਮਹਿਮਾਨ ਦੇ ਨਾਲ ਫਿਰ ਰੂਬਰੂ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ, ਆਪਣਾ ਧਿਆਨ ਰੱਖਿਓ, ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ। ਕਰੀਏ ਜਲਦੀ ਗੱਲਾਂ ਜਲਦੀ ਗੱਲਾਂ ਜਲਦੀ ਗੱਲਾਂ।